ਸ੍ਰੀ ਅਕਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਦੀਪ ਸਿੰਘ ਸਰਪੰਚ ਪਿੰਡ ਮੱਝ ਭਗੂਆ ਮੌਜੂਦਾ ਸਰਪੰਚ ਹਾਂ। ਜੋ ਕਿ ਮੇਰੇ ਪਿੰਡ ਨੂੰ ਗ੍ਰਾਂਟ ਆਈ ਹੈ ਉਹਦੇ ਵਿੱਚੋਂ ਗਲੀਆਂ ਨਾਲੀਆਂ ਦਾ ਕੰਮ ਕਰਾਇਆ ਹੈ, ਜੋ ਕਿ ਬਾਕੀ ਰਹਿੰਦੇ ਕੰਮ ਛੱਪੜ ਦਾ ਕੰਮ ਸਫਾਈ ਕਰਾਉਣੀ ਅਤੇ ਬੂਟੇ ਵੀ ਲਵਾਏ ਨੇ ਅਤੇ ਜੋ ਰਹਿੰਦੇ ਕੰਮ ਉਹ ਕਰਾਏ ਜਾਂਦੇ। ਜੋ ਪਿਤਾ ਦਾਦਾ ਜੀ ਸੀ ਉਹ ਭਲਵਾਨੀ ਕਰਦੇ ਸੀ, ਉਸ ਤੋਂ ਬਾਅਦ ਮੇਰਾ ਡੈਡੀ ਸੀ ਉਹ ਵੀ ਭਲਵਾਨੀ ਕਰਦੇ ਸੀ ਅਤੇ ਉਹ ਤੋਂ ਅਸੀਂ ਵੀ ਮੈਂ ਵੀ ਕਰਦਾ ਰਿਹਾ। ਉਸ ਤੋਂ ਬਾਅਦ ਮੈਂ ਫਿਰ ਜੀ ਪੜ੍ਹਦਾ ਰਿਹਾ, ਪੜ੍ਹਨ ਤੋਂ ਬਾਅਦ ਪਲੱਸ ਟੂ ਕਰਨ ਤੋਂ ਬਾਅਦ ਫਿਰ ਮੈਂ ਐਗਰੀਕਲਚਰ ਖੇਤੀਬਾੜੀ ਵੱਲ ਹੋ ਗਿਆ, ਰਾਜਨੀਤੀ ਵਾਲੀ ਵੀ ਰਹੇ ਮੈਂ ਅਤੇ ਉਸ ਤੋਂ ਬਾਅਦ ਜੀ ਪਿੰਡ ਦੇ ਸਹਿਯੋਗ ਨਾਲ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਹੁਣ ਸਰਪੰਚ ਬਣੇ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕਰਨੀ ਚਾਹੀਦੀ ਹੈ। ਕਰੋਨਾ ਵਾਇਰਸ ਦੇ ਵਿੱਚ ਪਿੰਡ ਵਿੱਚ ਸਰਕਾਰ ਨੇ ਜੋ ਰਾਸ਼ਨ ਵੰਡਿਆ ਉਹ ਜਿਨ੍ਹਾਂ ਦੇ ਗਰੀਬ ਵਾਲੇ ਸੀ ਉਹਨਾਂ ਨੂੰ ਰਾਸ਼ਨ ਵੀ ਦਿੱਤਾ ਗਿਆ। ਜੋ ਸਰਕਾਰ ਵੱਲੋਂ ਕੁਛ ਆਇਆ ਰਾਸ਼ਨ ਉਸ ਆਪਦੇ ਨੂੰ ਕਰਕੇ ਗਰੀਬਾਂ ਨੂੰ ਵੰਡਿਆ ਗਿਆ। ਜਿਹੜਾ ਤੇਲ ਆ ਜੀ ਉਹਦਾ ਟਰੋਲ ਦੇ ਬਰਾਬਰ ਹੀ ਪਹੁੰਚ ਗਿਆ ਜੀ, 40-45 ਰੁਪਏ ਰਹਿੰਦਾ ਸੀ। ਮੈਂ ਆਪਦੇ ਤੇਲ ਦੀ ਟੇਕੀ ਪਹਿਲਾਂ ਭਰਾਈ ਜੀ 67,000 ਦੀ, 66,000 ਦੀ, ਉਸ ਤੋਂ ਬਾਅਦ 72,000 ਲੀਟਰ ਟੈਂਕੀ 1,000 ਲੀਟਰ ਦੀ। ਤਾਂ ਜੀ ਇਸੇ ਤਰ੍ਹਾਂ ਹੋਇਆ ਤਾਂ ਮਹਿੰਗਾਈ ਵੱਧਦੀ ਜਾਣੀ ਆ, ਹੋਰ ਬਦਲੀ ਜਾਂਦੀ ਹੈ। ਹਾਂਜੀ, ਇਹਨਾਂ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੀ ਨੱਥ ਪਾਉਣ ਮਹਿੰਗਾਈ 'ਤੇ, ਇਹਦਾ ਜ਼ਿੰਮੇਦਾਰ ਅਤੇ ਹਰੇਕ ਵਰਗ ਦੇ ਨੁਕਸਾਨ ਹੈ। ਪ੍ਰਾਇਮਰੀ ਸਕੂਲਾਂ ਦੇ ਵਿੱਚ ਐਜੂਕੇਸ਼ਨ ਦਾ ਸਰਕਾਰ ਨੂੰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ। ਮੈਂ ਜੀ ਪਿੰਡ ਵਾਸੀਆਂ ਨਗਰ ਵਾਸੀਆਂ ਦਾ ਪੇਂਡੂ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਮੇਰੇ ਕੋਲ ਆ ਕੇ ਰੂਬਰੂ ਹੋਏ।